नमस्कार, हलचल में आपका स्वागत है। सबसे पहले नजर डालते हैं अपने शहर और आसपास की हलचल पर। जंडियाला गुरु में गत रात्रि चोरों ने दो दुकानों को बनाया निशाना। 30,000 रुपयों की नकदी और लाखों रुपयों के बर्तन चोरी कर हुए फरार। अमृतसर के छरटा में प्रवासी युवकों ने देर रात की गुंडागर्दी। पंजाबी नौजवान के घर ईंट पत्थर व बोतलें बरसाकर किया घायल। श्री हरि मंदिर साहिब के हजूरी रागी की कार पर शराबी ने किया दातर से हमला। वीडियो सोशल मीडिया पर हुई वायरल। और अब हलचल विस्तार से। जंडियाला गुरु में लूटपाट और चोरी की वारदातें बढ़ती ही जा रही हैं, जिसके चलते गत रात्रि चोरों ने एक बर्तनों की दुकान सहित दो दुकानों के शटर तोड़कर लगभग 30,000 रुपयों की नकदी और लाखों रुपयों के बर्तन चोरी कर लिए। इस संबंध में जानकारी देते हुए दुकान मालिक गौरव और इंद्रजीत सिंह ने बताया कि उन्हें सुबह किसी ने फोन पर बताया कि उनकी दुकान के शटर टूटे हुए हैं। जब उन्होंने मौके पर जाकर देखा तो दुकान के अंदर से कीमती पीतल, तांबे व सिल्वर के बर्तन चोरी हो चुके थे। इस दौरान उन्होंने मांग की है कि शहर में पुलिस की गश्त बढ़ाई जाए और PCR कर्मचारियों को यहाँ पर तैनात किया जाए ताकि वे चैन से सो सकें। वहीं जब इस संबंध में जंडियाला गुरु पुलिस चौकी के इंचार्ज से बात की गई तो उन्होंने कहा कि CCTV कैमरों की फुटेज खंगाली जा रही है, जल्द ही चोरों को काबू कर लिया जाएगा। अमृतसर से हलचल के लिए सुनील खोसला की रिपोर्ट। ਰਾਤੀ ਭਾਜੀ ਚੋਰੀ ਹੋ ਗਈ ਭਾਜੀ 5:30 ਵਜੇ ਸ਼ਹਿਰ ਦਾ ਭਾਈ ਬਹੁਤ ਮਾੜਾ ਭਾਜੀ ਇਹਦਾ ਕੋਈ ਭਾਜੀ ਮਾਂ ਪਿਓ ਨਹੀਂ ਗਾ ਸ਼ਹਿਰ ਦਾ ਭਾਜੀ ਕੀ ਕਰੀਏ ਭਾਜੀ ਫਿਰ ਮਾੜੇ ਬੰਦੇ ਕੋਈ ਹੱਲ ਨਹੀਂ ਭਾਜੀ ਨੁਕਸਾਨ ਭਾਜੀ ਇਸ ਟਾਈਮ ਪਿੱਤਲ ਤਾਂਬਾ ਕਹਿ ਤੇ ਸਾਰਾ ਮਾਲੀ ਭਾਈ ਲਾਈ ਆਦੀ ਅਵੇਸਰ ਦੇ ਸਾਰੇ ਖਾਲੇ ਖਾਲੀ ਵੇਖ ਲਓ। ਇਹ ਸਾਨੂੰ ਜਿਹੜੀ ਆ ਸਵੇਰੇ 7:30 ਵਜੇ ਫੋਨ ਆਇਆ ਇੱਥੋਂ ਸਾਡੇ ਆਨੰਦ ਕਰਿਆ ਮਨੈਰੀ ਵਾਲੇ ਆ ਉਹਨਾਂ ਦੀ ਦੁਕਾਨ ਤੋਂ ਅਤੇ ਫੋਨ ਆਇਆ ਉਹ ਕਹਿੰਦੇ ਵੀ ਤੁਹਾਡੀ ਦੁਕਾਨ ਦੇ ਸ਼ਟਰ ਜਿਹੜੇ ਉਹ ਟੁੱਟੇ ਹੋਏ ਆ ਅਤੇ ਜਦੋਂ ਮੈਂ ਇੱਥੇ ਆ ਕੇ ਵੇਖਿਆ ਤਾਂ ਦੁਕਾਨ ਦਾ ਜਿਹੜਾ ਸ਼ਟਰ ਆ ਟੁੱਟਾ ਹੋਇਆ ਵਾ ਅਤੇ ਇਹ ਜਿਹੜਾ ਵਾ ਇਕੱਲੇ ਜਾਣੇ ਦਾ ਕੰਮ ਨਹੀਂ ਬੰਦੇ ਦਾ, ਘੱਟੋ ਘੱਟ 3-4 ਜਾਣੇ ਬੰਦੇ ਦਾ ਕੰਮ ਆ ਕਿਉਂਕਿ ਸ਼ਟਰ ਜਿਹੜੇ ਹੈਗੇ ਆ ਵੇਖੋ ਕਿੱਦਾਂ ਜਿਹੜੀਆਂ ਕੰਧਾਂ ਦੇ ਵਿੱਚ ਪੂਰੇ ਫਿਕਸ ਆ ਅਤੇ ਬਹੁਤ ਪੁਰਾਣਾ ਸ਼ਟਰ ਅਤੇ ਬਹੁਤ ਮਜ਼ਬੂਤ ਸ਼ਟਰ ਆ ਜਿਹੜਾ ਕਿ ਇਕੱਲਾ ਬੰਦਾ ਨਹੀਂ ਤੋੜ ਸਕਦਾ ਅਤੇ ਕੋਈ 3-4 ਵਜਾਣੇ ਬੰਦੇ ਹੋ ਸਕਦੇ ਆ ਵੀ ਜਿਹੜੇ ਬੰਦਿਆਂ ਨੇ ਤੋੜਿਆ ਹੋਵੇ ਅਤੇ ਇਹ ਜਦੋਂ ਸ਼ਟਰ ਤੋੜਿਆ ਉਹਨਾਂ ਨੇ ਤਾਂ ਗਾੜੀ ਸ਼ੀਸ਼ੇ ਬੰਦ ਸੀ ਅਤੇ ਅੱਗੇ ਨਹੀਂ ਲੰਘਿਆ ਗਿਆ ਅਤੇ ਇੱਥੋਂ ਨਾਲ ਸਾਡੇ ਗਲੀ ਦੇ ਵਿੱਚ ਦਰਵਾਜ਼ਾ ਵਾ, ਦਰਵਾਜ਼ੇ ਥਾਣੀ ਉਹਨਾਂ ਨੇ ਜਿੰਦਰਾ ਤੋੜਿਆ, ਜਿੰਦਰਾ ਤੋੜ ਕੇ ਅਤੇ ਸਾਡੇ ਜਿਹੜੇ ਦਰਾਜ਼ ਆ ਅੰਦਰੋਂ ਉਹ ਤੋੜੇ ਆ, ਤੋੜ ਕੇ ਸਾਰੇ ਜਿੱਦਾਂ ਪੇਸ਼ਕਸ ਦੇ ਉੱਤੇ ਲਾ ਕੇ ਤੋਂ ਲੋਕ ਖੋਲ੍ਹੇ ਉਹਨਾਂ ਨੇ ਸਾਰਿਆਂ ਦੇ ਲੋਕ ਖੋਲ੍ਹ ਕੇ 6 ਦੇ 6-7 ਦਰਾਜ਼ ਦੇ ਸਾਰੇ ਤੋੜ ਕੇ ਉਹਨਾਂ ਦੇ ਵਿੱਚੋਂ ਜੋ ਪੈਸੇ ਜਿੰਨੇ ਪਏ ਸੀ ਉਹ ਸਾਰੇ ਕੱਢ ਕੇ ਲੈ ਗਏ ਆ। 35,000 ਰੁਪਇਆ ਕੈਸ਼ ਸੀ ਜਿਹੜਾ ਸਾਡੇ ਗੱਲਿਆਂ ਦੇ ਵਿੱਚ ਪਿਆ ਸੀ ਉਹ ਕੱਢ ਕੇ ਜਿਹੜੇ ਲੈ ਗਏ ਆ ਅਤੇ ਪੰਜਾਬ ਪੁਲਿਸ ਜਿਹੜਾ ਚੌਂਕੀ ਇੰਚਾਰਜ ਨੂੰ ਫੋਨ ਕੀਤਾ ਸੀ ਉਹਨਾਂ ਦੇ ਮੁਲਾਜ਼ਮ 2 ਵਾਰੀ ਆਏ ਸੀ, ਉਹ ਕਹਿੰਦੇ ਦਰਖਾਸਤ ਲਿਖ ਕੇ ਦਿਓ ਅਜੇ ਅਸੀਂ ਆ ਸ਼ਟਰ ਦਾ ਕਿਉਂਕਿ ਅੱਜ ਐਤਵਾਰ ਆ ਅਤੇ ਹੁਣ ਮਿਸਤਰੀ ਕੋਈ ਨਹੀਂ ਲੱਭਣ ਡਿਆ ਅਤੇ ਸਾਨੂੰ ਇਹ ਸ਼ਟਰ ਰਿਪੇਅਰ ਕਰਨ ਕਰਕੇ ਅਜੇ ਅਸੀਂ ਦਰਖਾਸਤ ਨਹੀਂ ਦੇ ਸਕੇ ਉਹਨਾਂ ਨੂੰ ਅਤੇ ਹੁਣ ਪੁਲਿਸ ਵਾਲੇ ਆਏ ਸੀ ਉਹ ਕਹਿੰਦੇ ਆ ਵੀ ਦਰਖਾਸਤ ਦਿਓ ਅਸੀਂ ਜੋ ਕਾਰਵਾਈ ਕਰ ਦਿੰਦੇ ਹਾਂ। ਇਸੇ ਤਰ੍ਹਾਂ ਹੀ ਪਤਾ ਲੱਗਾ ਕਿ ਇੱਕ ਹੋਰ ਵੀ ਅੱਜ ਦੁਕਾਨ ਦੀ ਇਹਨਾਂ ਨੇ ਚੋਰੀ ਕੀਤੀ ਆ। ਕੀ ਗੱਲ ਹੋਈ ਹੈ ਇਹ ਭਾਜੀ? ਸਵੇਰੇ ਚੋਰੀ ਦੀ ਸਾਨੂੰ ਘਰ ਮੈਸੇਜ ਗਿਆ ਵੀ ਚੋਰੀ ਹੋ ਗਈ ਆ ਦੁਕਾਨ 'ਤੇ, ਅਸੀਂ ਭੱਜੇ ਆਏ ਆਣ ਕੇ ਵੇਖਿਆ ਸਾਰੇ 8-10 ਤਾਰੇ ਹੀ ਟੁੱਟੇ ਹੋਏ ਸੀ, ਸ਼ਟਰ ਨੂੰ ਜੈਕ ਨਾਲ ਤਾਂ ਕੀਤਾ ਹੋਇਆ ਵਾ, ਗੱਡੀ ਵਿੱਚ ਕਿਤੇ ਆਏ ਆ ਦੱਸਦੇ ਸਾਰੇ ਉਹਦੇ ਕੈਮਰਿਆਂ ਦੇ ਵਿੱਚ ਸਾਰੀ ਆਈ ਆ ਡਿਟੇਲ, ਗੱਡੀ ਦਾ ਨੰਬਰ ਵੀ ਆਇਆ ਵਾ, ਆਪਣੇ ਚੌਂਕੀ ਇੰਚਾਰਜ ਸਾਹਿਬ ਆਏ ਸੀ ਉਹਨਾਂ ਨੂੰ ਸਾਰਾ ਅਸੀਂ ਲਿਖਾ ਦਿੱਤਾ ਵਾ, ਐਪਲੀਕੇਸ਼ਨ ਦਰਖਾਸਤ ਦਿੱਤੀ ਆ
कोई 3-4 लाख रुपए का नुकसान होगा। नुकसान तो वेखना पेगा या जिन्ना कि सू पूरा वेख्या नहीं पता लगेगा अं सारा खोल रही। अमृतसर में देर रात छरहटा में कुछ प्रवासी भाईचारे के लोगों की ओर से गुंडागर्दी करने का मामला सामने आया है। मिली जानकारी के मुताबिक रवि शंकर नामक एक प्रवासी नौजवान सुखचैन सिंह के पास काम करता था, जिसका एक्सीडेंट हो गया था। जब इस बात का पता सुखचैन सिंह को चला तो वह घायल रवि शंकर का पता लेने के लिए अस्पताल गया, जहां घायल युवक रवि शंकर के कुछ प्रवासी भाईचारे के लोगों के साथ उसकी कहा सुनी हो गई। जब सुखचैन सिंह ने कहा कि इस एक्सीडेंट की रिपोर्ट पुलिस प्रशासन को देनी चाहिए, तो प्रवासी भाईचारे के नौजवान सुखचैन सिंह को रोकने लगे और उसके साथ झगड़ा करने लगे, जिसके चलते सुखचैन सिंह अपनी जान बचाकर अपने घर चला गया और थोड़ी देर बाद उक्त प्रवासी नौजवान उसके घर के बाहर आ गए और उसकी एक्टिवा के साथ तोड़फोड़ की और उसके घर के बाहर ईंट पत्थर व बोतलें बरसाईं, जिस कारण सुखचैन सिंह घायल हो गया, जिसकी सूचना पुलिस को दी गई। वहीं घटना की सूचना मिलते ही पुलिस अधिकारी मौके पर पहुंच गए। उन्होंने कहा कि वे फिलहाल मामले की जांच कर रहे हैं, जांच के बाद बनती कार्रवाई की जाएगी। अमृतसर से हलचल के लिए सुनील खोसला की रिपोर्ट। सानू ना कंप्लेटा दो इकट्ठी गई, एक राजकुमार दी ते एक रिपू संधु दी, भी इत्थे झगड़ा हो रहा वा। हुण इह मौके ते आए आ ते मौके ने वेख्या वा ते जिहड़ी एक्ट वा उह छड्ड गए इत्थे, टुट्टी आ उह अंदर इहनां ला ली आ, तो जरा बोतलों बोतलों उन्हें चलाइया वा वो भी वेख लिया मौके के उत्ते। हूँ यह भी इन्हों थाने चले हैं तो ड्यूटी अफसर ने वेख के जी जो बनती कार्रवाई आती जाऊ। ये तो इन्हें मौके तो नहीं तो हम इन्होंने बंदे भी कहते भी कहते ये आते बाबा जी 10 या 15 बंदे आते भैया सारे प्रवासी हूँ इन्होंने कार्रवाई भी थाने चले हैं। इन्हें लिखती दरखास्त लैके ड्यूटी अफसर ने जो इन्होंने बनती कार्रवाई कैमरे जो चेक किए जाएंगे भी किन्ने बंदे आए कि आए उन्होंने फिर कार्रवाई। मेरा नाम सुखचैन सिंह जी, सन ऑफ जसपाल सिंह। तो सर मेरे को ना एक लड़का काम करता वा जो यूपी तो वा, रवि शंकर वह नाम आ। तो अज टाइम कोई 6 बज के कुछ मिनट तो एक्सीडेंट होया वा। उस एक्सीडेंट के चार्ज के मैं गया सा अरोड़ा होस्पिटल के एक्सीडेंट होया। उतों का जो ठेकेदार POP का काम करता वा उन्हें मैं एक इतलाह दी भी वह मतलब एक्सीडेंट हो चुका वा। असी उस चक्कर उत्थे गए, जोड़े वो साथी से उन्होंने मैं गल की प्लस समझौता किया उन्होंने भी भाजी इस तरह नहीं होना चाहिए। चलो साढ़े को लड़का काम करता पाया वा, पंजाब आया साडा आधार कार्ड के नाम के उत्ते उन्होंने सारा बायोडाटा साडा चढ़िया हो यूपी के ते, लेकिन उन्होंने मेरी गल एक भी नहीं सुनी। तो फिर मैं अपने आप जितना मैं किया उन्होंने सैटिंग की, तो उन्होंने मैं इस गल का जवाब दिता भी तुम इस गल नहीं आना, साडा जिहड़ा लड़का वा रवि शंकर जी उन्होंने ज़्यादा गंभीर सट लगी हुई है, वो ढिलो स्कैन दे विच गया हुआ वा। तो कल जो वो उत्ते कोई भी एक्शन हो जाता तो वह तो एक्शन मेरे ते ही आना ना भाजी। तो इस करके मैं उन्होंने सारा ही गल समझा पाया सा। उन्होंने जो अपने मोहदवार बंदे से उन्होंने अपने सदे वो फिर मैं रोकन लग पे भी मतलब तुम ये काम नहीं कर सकते। मैं उन्होंने कहा भी मैं रिपोर्ट देन चलिया छियाटे थाने के अपना नज़दीकी थाना लगता छियाटा। तो आप उस गल के उ बहस हो गई, मैं अपना बाइक ली, बाइक की मेरी उन्होंने चाबी खो ली। प्रवासी सारे बंदे आ मेरे जानकार दे विच आ, जे तो भी कहोगे तो मैं एक एक बंदा इकट्ठा कर सकदा। अमृतसर के श्री हरिमंदिर साहिब के हजूरी रागी महादीप सिंह की कार पर शराबी नौजवानों द्वारा हमला कर दिया गया, जिसकी वीडियो सोशल मीडिया पर वायरल होने के बाद हादसे का शिकार हुए हजूरी रागी ने बताया कि वे बटाला से कीर्तन करने के पश्चात वापस आ रहे थे जब ये हादसा घटित हुआ। इस दौरान पीछे से आ रहे शराबी नौजवानों द्वारा उन्हें 2 बार निशाना बनाया गया और सड़क पर उनकी गाड़ी को रास्ता ना देते हुए उनकी गाड़ी पर दातर से वार किए गए। उन्होंने कहा कि ये सब प्रशासन की अनदेखी के कारण हुआ है और पुलिस की लापरवाही के चलते सफर के दौरान वे अपने आप को सुरक्षित महसूस नहीं कर रहे। अमृतसर से हलचल के लिए सुनील खोसला की रिपोर्ट। मेरा नाम भाई महानदीप सिंह सचखंड श्री हरिमंदर साहब दरबार साहब मैं कीर्तन की सेवा करता हूँ। सिंह साहब जी वीडियो वायरल हो गई, पूरी सच्चाई की है जो वीडियो की? सच्चाई जी पिछले दिन ही पिछली रात की गल है जी, असीं कीर्तन करन जा रहे सी बटाले दे पिंड नाल दालम दे, तो उत्थे कीर्तन करन दे दौरान असीं गड्डी नूं ओवरटेक कीता है। तो एक अंसर आया जिन्हों उन्हें सानू ओवरटेक करके तो गड्डी रोक के कहा कि गड्डी का शीशा थले कर। असीं गड्डी का शीशा थले किया तो मैनूं कहिंदा तुहानूं गड्डी नहीं चलाउणी आउंदी, फालतू जी गल्लां करन लग गया।
ਤੇ ਮੈਂ ਉਹਨੂੰ ਕਿਹਾ ਮੈਂ ਕਿਹਾ ਤੂੰ ਸ਼ਰਾਬ ਪੀਤੀ ਹੋਈ ਹੈ ਤੇ ਤੂੰ ਗੱਡੀ ਮਤਲਬ ਮਗਰ ਹੋ ਕੇ ਗੱਲ ਕਰ। ਉਹਨੇ ਨਾ ਟੱਚ ਟੁੱਚ ਕਰਨ ਲੱਗ ਗਿਆ ਹੱਥ ਨੂੰ ਜਾਂ ਹੱਥ ਫੜਨ ਲੱਗ ਗਿਆ, ਤੇ ਉਹਨੂੰ ਜਦੋਂ ਹੱਥ ਫੜ ਕੇ ਅਸੀਂ ਮਗਰ ਕੀਤਾ ਬੈਕ ਕੀਤਾ ਤੇ ਉਹ ਟੋਲ ਵਾਲੇ ਸਾਰੇ ਆ ਗਏ ਕਿ ਬਾਬਾ ਜੀ ਤੁਸੀਂ ਜਾਓ ਕੋਈ ਗੱਲ ਨਹੀਂ ਹੈ ਨਾ। ਉਹਨੇ ਅੱਗੇ ਮੈਨੂੰ ਅੱਗੋਂ ਇੱਕ ਧਮਕੀ ਦਿੱਤੀ ਕਹਿੰਦਾ ਤੁਸੀਂ ਅੱਗੇ ਆਓ ਤੇ ਤੈਨੂੰ ਅਸੀਂ ਦੇਖਦੇ ਹਾਂ ਕੀ ਕਰਨਾ। ਅੱਗੇ ਆ ਕੇ ਓਵਰਟੇਕ ਕਰਕੇ ਉਹਨੇ ਆਪਣੀ ਗੱਡੀ ਜਦੋਂ ਅਸੀਂ ਅੱਗੇ ਓਵਰਟੇਕ ਕਰੀਏ ਤੇ ਅੱਗੇ ਗੱਡੀ ਲਾ ਦੇ ਕਰੇ, ਜਦੋਂ ਅਸੀਂ ਓਵਰਟੇਕ ਕਰੀਏ ਤੇ ਦੋ ਤਿੰਨ ਵਾਰੀ ਉਹਨਾਂ ਨੇ ਸਾਡੇ ਵਿੱਚ ਗੱਡੀ ਟੱਚ ਵੀ ਕੀਤੀ ਹੈ। ਇਸ ਦੌਰਾਨ ਅਸੀਂ ਜੈਂਤੀਪੁਰ ਪਹੁੰਚ ਗਏ, ਜੈਂਤੀਪੁਰ ਪਹੁੰਚ ਕੇ ਉਹਨਾਂ ਨੇ ਜਦੋਂ ਉਹਨਾਂ ਦਾ ਸਾਨੂੰ ਪਤਾ ਨਹੀਂ ਸੀ ਕਿ ਇਲਾਕਾ ਵਾ, ਉਹਨਾਂ ਨੇ ਗੱਡੀ ਉੱਪਰ ਚੜਾ ਦਿੱਤੀ ਆ ਤੇ ਗੱਡੀ ਸਾਡੀ ਡਿਵਾਈਡਰ ਤੇ ਚੜ ਗਈ। ਤੇ ਉਸ ਤੋਂ ਬਾਅਦ ਜਦੋਂ ਅਸੀਂ ਦੇਖਿਆ ਕਿ ਗੱਡੀ ਦਾ ਨੁਕਸਾਨ ਕਾਫੀ ਹੋ ਗਿਆ, ਅਸੀਂ ਉਹਨਾਂ ਦੇ ਮਗਰ ਗਏ ਆ। ਜਦੋਂ ਮਗਰ ਗਏ ਤੇ ਉਹਨਾਂ ਨੇ ਗੱਡੀ ਅੱਗੇ ਲਾ ਕੇ ਤੇ ਦਾਤਰ ਕੱਢ ਲਿਆ, ਦਾਤਰ ਕੱਢ ਕੇ ਉਹਨਾਂ ਨੇ ਸਿੱਧਾ ਹੀ ਹਮਲਾ ਸਾਡੇ ਗੱਡੀ ਤੇ ਉੱਪਰ ਸਾਡੇ ਉੱਪਰ ਕੀਤਾ। ਤੇ ਜਦੋਂ ਅਸੀਂ ਆਪਣੀ ਸੇਫਟੀ ਵਿੱਚ ਸ਼੍ਰੀ ਸਾਹਿਬ ਕੱਢੀ ਆ, ਜਦੋਂ ਪਤਾ ਕਿ ਇਹਨਾਂ ਕੋਈ ਸ਼ਸਤਰ ਹੈਗੇ ਨੇ ਤੇ ਉਹਨਾਂ ਨੇ ਫਿਰ ਮਤਲਬ ਮਗਰ ਨੂੰ ਭੱਜਣ ਲੱਗ ਗਏ ਨੇ। ਨਿਹੰਗ ਸਿੰਘ ਜਥੇਬੰਦੀ ਤਰਨਾ ਦਲ ਕੇ ਮੁਖੀ ਬਾਬਾ ਜੋਗਾ ਸਿੰਘ ਜੀ ਕੀ ਅਗਵਾਈ ਵਿੱਚ ਚੱਲ ਰਹੀ CBSE ਸੰਸਥਾ ਸ਼੍ਰੀ ਗੁਰੂ ਹਰਗੋਬਿੰਦ ਪਬਲਿਕ ਸਕੂਲ ਮੱਲੀਆਂ ਜੰਡਿਆਲਾ ਗੁਰੂ ਵਿੱਚ ਛੋਟੇ ਬੱਚੋ ਕੀ ਖੇਲਣੇ ਕਰਵਾਈ ਗਈ। ਇਸ ਮੌਕੇ ਪਰ ਕੈਬਨਿਟ ਮੰਤਰੀ ਹਰਭਜਨ ਸਿੰਘ ETO ਨੇ ਮੁੱਖ ਮਹਿਮਾਨ ਕੇ ਰੂਪ ਵਿੱਚ ਸ਼ਿਰਕਤ ਕੀ। ਇਸ ਦੌਰਾਨ ਆਮ ਆਦਮੀ ਪਾਰਟੀ ਕੇ ਬਲਾਕ ਪ੍ਰਧਾਨ ਸਰਬਜੀਤ ਸਿੰਘ ਡਿੰਪੀ, ਇੰਦਰਪਾਲ ਸਿੰਘ, ਰਣਜੋਤ ਸਿੰਘ ਵੀ ਉਨਕੇ ਸਾਥ ਮੌਜੂਦ ਰਹੇ। ਇਸ ਮੌਕੇ ਪਰ ਬੱਚੋਂ ਨੇ ਗੁਰਬਾਣੀ ਕਾ ਸ਼ਬਦ ਗਾਇਨ ਕਰ ਕਾਰਜਕ੍ਰਮ ਕੀ ਸ਼ੁਰੂਆਤ ਕੀ, ਜਿਸਕੇ ਪਸ਼ਚਾਤ ਗਿੱਧਾ, ਭਾਂਗੜਾ ਔਰ ਸਕੂਲੀ ਝੰਡੇ ਕੀ ਰਸਮ ਕੋ ਬੈਂਡ ਕੀ ਸਲਾਮੀ ਦੇਕਰ ਖੇਲੋ ਕੀ ਸ਼ੁਰੂਆਤ ਕੀ ਗਈ। ਇਸ ਦੌਰਾਨ ਬੱਚੋਂ ਨੇ ਅਲੱਗ ਅਲੱਗ ਖੇਲੋ ਮੇਂ ਭਾਗ ਲੇਕਰ ਆਏ ਹੋਏ ਮਹਿਮਾਨੋ ਕਾ ਦਿਲ ਜੀਤ ਲਿਆ। ਤੋ ਵਹੀਂ ਬੱਚੋਂ ਕੇ ਸਾਥ ਸਾਥ ਉਨਕੇ ਮਾਤਾ ਪਿਤਾ ਨੇ ਵੀ ਖੇਲੋ ਮੇਂ ਭਾਗ ਲਿਆ। ਇਸ ਅਵਸਰ ਪਰ ਮੁੱਖ ਮਹਿਮਾਨ ਹਰਭਜਨ ਸਿੰਘ ETO ਨੇ ਕੀ ਔਰ ਸੇ ਖੇਲੋ ਮੇਂ ਪਹਿਲੇ, ਦੂਸਰੇ ਔਰ ਤੀਸਰੇ ਸਥਾਨ ਪਰ ਆਨੇ ਵਾਲੇ ਬੱਚੋਂ ਕੋ ਪੁਰਸਕਾਰ ਵੀ ਦੀਏ ਗਏ। ਇਸ ਮੌਕੇ ਪਰ ਸਕੂਲ ਪ੍ਰਿੰਸੀਪਲ ਡਾਕਟਰ ਬਲਵਿੰਦਰ ਸਿੰਘ ਪਾਲ ਨੇ ਬਤਾਇਆ ਕਿ 13ਵੀਂ ਐਥਲੀਟ ਸਕੂਲ ਮੇਂ ਕਰਵਾਈ ਗਈ ਹੈ। ਇਸ ਅਵਸਰ ਪਰ ਪ੍ਰੈਸ ਵੈਲਫੇਅਰ ਕਲੱਬ ਜੰਡਿਆਲਾ ਗੁਰੂ ਕੇ ਪ੍ਰਧਾਨ ਪਰਮਿੰਦਰ ਸਿੰਘ ਜੋਸਨ, ਯਸ਼ਪਾਲ ਸ਼ਰਮਾ, ਅਸ਼ਵਨੀ ਸ਼ਰਮਾ, ਦਿਆਲ ਅਰੋੜਾ, ਰਾਮ ਪ੍ਰਸਾਦ ਸ਼ਰਮਾ, ਸੁਰਿੰਦਰਪਾਲ ਸਿੰਘ ਛਿੰਦਾ ਲਾਹੌਰੀਆ, ਲਾਡੀ ਮੱਲੀ, ਗੁਲਸ਼ਨ ਜੈਨ, ਪ੍ਰਭਦਿਆਲ ਸਿੰਘ ਕਾਹਲੋ ਵੀ ਮੌਜੂਦ ਰਹੇ। ਇਸ ਅਵਸਰ ਪਰ ਸਕੂਲ ਪ੍ਰਿੰਸੀਪਲ ਕੀ ਔਰ ਸੇ ਆਏ ਹੋਏ ਸਭੀ ਮਹਿਮਾਨ ਕੋ ਸਿਰੋਪਾ ਦੇਕਰ ਸਨਮਾਨਿਤ ਵੀ ਕੀਆ ਗਿਆ। ਜੰਡਿਆਲਾ ਗੁਰੂ ਸੇ ਹਲਚਲ ਕੇ ਲਈ ਅਸ਼ਵਨੀ ਸ਼ਰਮਾ ਕੀ ਰਿਪੋਰਟ। ਜੰਡਿਆਲਾ ਗੁਰੂ ਹਲਕੇ ਦੇ ਮੱਲੀਆਂ ਪਿੰਡ ਦੇ ਵਿੱਚ ਸ਼੍ਰੀ ਗੁਰੂ ਹਰਗੋਬਿੰਦ ਪਬਲਿਕ ਸਕੂਲ ਜਿਹੜਾ ਕਿ ਇਲਾਕੇ ਦੇ ਵਿੱਚ ਕਾਫੀ ਲੰਬੇ ਸਮੇਂ ਤੋਂ ਸਿੱਖਿਆ ਦੇ ਖੇਤਰ ਦੇ ਵਿੱਚ ਵਧੀਆ ਸੇਵਾਵਾਂ ਪ੍ਰਦਾਨ ਕਰ ਰਿਹਾ, ਉਸ ਸਕੂਲ ਦੇ ਵਿੱਚ ਅੱਜ ਜੂਨੀਅਰ ਵਿੰਗ ਦੀ ਐਥਲੈਟਿਕਸ ਮੀਟ ਸੀਗੀ, ਇੰਟਰ ਸਕੂਲ ਸੀਗੀ। ਸਕੂਲ ਦੇ ਆਪਦੇ ਬੱਚਿਆਂ ਜਿਹੜੇ ਆ ਉਹ ਵੱਖ ਵੱਖ ਗੇਮਾਂ ਦੇ ਵਿੱਚ ਉਹਨਾਂ ਨੇ ਪਾਰਟੀਸਪੇਟ ਕੀਤਾ। ਸੋ ਮੈਨੂੰ ਇਹਨਾਂ ਹੁਕਮ ਲਾਇਆ ਸੀਗਾ ਇੱਥੇ ਆਉਣ ਦਾ। ਸੋ ਮੈਂ ਬੱਚਿਆਂ ਦੀਆਂ ਈਵੈਂਟਸ ਦੇਖ ਕੇ ਮੈਨੂੰ ਬਹੁਤ ਵਧੀਆ ਲੱਗਿਆ ਕਿ ਸਾਡੇ ਛੋਟੇ ਛੋਟੇ ਬੱਚੇ ਜਿਹੜੇ ਨੇ ਇੰਨਾ ਵੱਡੇ ਹੋ ਕੇ ਵੱਡੀਆਂ ਮੱਲਾਂ ਮਾਰਨੀਆਂ ਨੇ, ਨੈਸ਼ਨਲ ਇੰਟਰਨੈਸ਼ਨਲ ਲੈਵਲ ਦੇ ਪਲੇਅਰ ਬਣਨਾ ਹੈ। ਉਹਨਾਂ ਦੀ ਗਰਾਊਂਡ ਜਿਹੜੀ ਅੱਜ ਹੈ ਉਹ ਸਕੂਲਾਂ ਦੇ ਵਿੱਚ ਤਿਆਰ ਹੋ ਰਹੀ ਆ। ਸਾਡੇ ਸਤਿਕਾਰਯੋਗ ਪ੍ਰਿੰਸੀਪਲ ਸਾਹਿਬ ਸਰਦਾਰ ਪਲਵਿੰਦਰਜੀਤ ਸਿੰਘ ਜੀ ਜਿਹੜੇ ਕਿ ਇਸ ਇਲਾਕੇ ਦੇ ਵਿੱਚ ਖਾਸ ਤੌਰ 'ਤੇ ਇਸ ਸਕੂਲ ਦੇ ਮਾਧਿਅਮ ਰਾਹੀਂ ਕਾਫੀ ਸਿੱਖਿਆ ਦਾ ਪ੍ਰਸਾਰ ਜਿਹੜਾ ਨਾ ਉਹ ਕਰ ਰਹੇ ਨੇ। ਸੋ ਮੈਂ ਆਪਣੇ ਵੱਲੋਂ ਸ਼ੁਭਕਾਮਨਾਵਾਂ ਦਿੰਦਾ ਸਕੂਲ ਸਮੂਹ ਸਟਾਫ ਨੂੰ, ਬੱਚਿਆਂ ਨੂੰ, ਕਿ ਉਹ ਇਸ ਤਰ੍ਹਾਂ ਹੀ ਸਿੱਖਿਆ ਦੇ ਖੇਤਰ ਦੇ ਵਿੱਚ ਕੰਮ ਜਿਹੜੇ ਆ ਉਹ ਕਰਦੇ ਰਹਿਣ, ਸਾਡੇ ਇਲਾਕੇ ਦਾ ਨਾਮ ਜਿਹੜਾ ਆ ਉਹ ਰੌਸ਼ਨ ਜਿਹੜਾ ਆ ਉਹ ਹੁੰਦਾ ਰਹੇ। ਸਭ ਤੋਂ ਪਹਿਲਾਂ ਜੀ ਸਮੂਹ ਦੇਸ਼ ਵਾਸੀਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਮਿਸ਼ਨ ਸ਼ਹੀਦਾਂ ਤਰਨਾ ਦਲ ਦੀ ਰਹਿਨਮਈ ਹੇਠ ਚੱਲ ਰਹੀ ਸੰਸਥਾ ਸ਼੍ਰੀ ਗੁਰੂ ਹਰਗੋਬਿੰਦ ਪਬਲਿਕ ਸਕੂਲ ਮੱਲੀਆਂ ਵਿਖੇ 13ਵੀਂ ਐਥਲੈਟਿਕ ਮੀਟ ਕਰਵਾਈ ਗਈ ਹੈ। ਇਹ ਐਥਲੈਟਿਕ ਮੀਟ ਪ੍ਰੀ ਪ੍ਰਾਇਮਰੀ ਤੋਂ ਲੈ ਕੇ ਪ੍ਰਾਇਮਰੀ ਕਲਾਸ ਦੇ ਬੱਚਿਆਂ ਤੱਕ ਦੀ ਸੀ, ਜਿਸ ਵਿੱਚ ਨੰਨੇ ਮੁੰਨੇ ਬੱਚਿਆਂ ਨੇ ਗੇਮਾਂ ਦੇ ਯੋਗਦਾਨ ਪਾਇਆ, ਵੱਖ ਵੱਖ ਤਰ੍ਹਾਂ ਦੀਆਂ ਗੇਮਾਂ ਖੇਡੀਆਂ। ਉਹਦੇ ਨਾਲ ਉਹਨਾਂ ਨੇ ਕਲਚਰ ਐਕਟੀਵਿਟੀ ਵੀ ਕੀਤੀ, ਉਹਨਾਂ ਨੇ ਉਹਦੇ ਵਿੱਚ ਭੰਗੜਾ, ਗਿੱਧਾ ਅਤੇ ਹੋਰ ਕਈ ਤਰ੍ਹਾਂ ਦੀਆਂ ਐਕਟੀਵਿਟੀ ਵਿੱਚ ਭਾਗ ਲਿੱਤਾ। ਇਹਦੇ ਨਾਲ ਨਾਲ ਬੱਚਿਆਂ ਦੇ ਮਾਤਾ ਪਿਤਾ ਵੀ ਆਏ, ਦਾਦੀਆਂ ਵੀ ਆਈਆਂ, ਦਾਦੇ ਵੀ ਆਏ, ਉਹਨਾਂ ਨੇ ਵੀ ਆਪਣਾ ਪਾਰਟੀਸਪੇਸ਼ਨ ਕੀਤੀ। ਸੋ ਬੜਾ ਵਧੀਆ ਲੱਗਾ ਕਿ ਛੋਟੇ ਬੱਚਿਆਂ ਤੋਂ ਅਸੀਂ ਗੇਮਾਂ ਸ਼ੁਰੂ ਕੀਤੀਆਂ, ਦੋ ਪੜਾਅ 'ਚ ਗੇਮਾਂ ਕਰਾਈ ਦੀਆਂ ਨੇ ਹੁਣ ਛੋਟੇ ਬੱਚਿਆਂ ਦੀ। ਅਸੀਂ ਇਸ ਤੋਂ ਬਾਅਦ 2 ਦਸੰਬਰ ਨੂੰ ਜਿਹੜੇ ਸੀਨੀਅਰ ਬੱਚੇ ਨੇ ਉਹਨਾਂ ਦੀ ਗੇਮਸ ਕਰਾਵਾਂਗੇ, ਜਿਹਦਾ ਮਨੋਰਥ ਇਹੋ ਹੀ ਹੈ ਕਿ ਬੱਚਿਆਂ ਨੂੰ ਰਿਸ਼ਟ ਪੁਸ਼ਟ ਰੱਖਿਆ ਜਾ ਸਕੇ, ਉਹਨਾਂ ਨੂੰ ਪਤਾ ਲੱਗੇ ਕਿਸ ਤਰ੍ਹਾਂ ਗੇਮਾਂ ਖੇਡਣੀਆਂ, ਕਿੱਦਾਂ ਤਕੜੇ ਰਹਿਣਾ ਆਪਾਂ। ਸੋ ਨਸ਼ਿਆਂ ਤੋਂ ਦੂਰ ਰਹਿਣਾ ਵਾ, ਨਸ਼ਿਆਂ ਦੂਰ ਰਹਿੰਦੇ ਹੋਏ ਰਿਸ਼ਟ ਪੁਸ਼ਟ ਰਹਿ ਕੇ ਚੰਗੀ ਖੁਰਾਕ ਖਾਣੀ ਹੈ,
ਖੁਰਾਕ ਖਾ ਕੇ ਅਤੇ ਦੇਖਦਾ ਅਤੇ ਸਕੂਲ ਦਾ ਅਤੇ ਆਪਣੇ ਮਾਤਾ ਪਿਤਾ ਦਾ ਨਾਮ ਰੋਸ਼ਨ ਕਰਨਾ। ਸੋ ਇਸੇ ਮਨੋਰਥ ਤਹਿਤ ਅਸੀਂ ਫਿਰ ਆਪਣੇ ਇਲਾਕੇ ਦੇ ਹਰਮਨ ਪਿਆਰੇ ਨੇਤਾ ਸਰਦਾਰ ਹਰਭਜਨ ਸਿੰਘ ਜੀਟੀਓ ਸਾਹਿਬ ਨੂੰ ਵੀ ਪਿਆਰ ਭਰਿਆ ਸੱਦਾ ਦਿੱਤਾ ਸੀ, ਜਿਨ੍ਹਾਂ ਨੇ ਉਹਨਾਂ ਨੇ ਕਬੂਲ ਕਰਦਿਆਂ ਹੋਇਆਂ ਸਕੂਲ ਦੇ ਜਾ ਕੇ ਸ਼ਿਰਕਤ ਕੀਤੀ ਅਤੇ ਬੱਚਿਆਂ ਨੂੰ ਆਸ਼ੀਰਵਾਦ ਦਿੱਤਾ। ਸਿੱਧ ਸ਼ਕਤੀ ਪੀਠ ਸ਼੍ਰੀ ਦੇਵੀ ਤਲਾਬ ਮੰਦਿਰ ਪਰਿਸਰ ਸਥਿਤ ਟਰੱਸਟ ਮਹਾਂਕਾਲੀ ਮੰਦਿਰ ਮੇਂ ਵੀ ਸਪਤਾਹਿਕ ਭਜਨ ਸੰਧਿਆ ਕਰਵਾਈ ਗਈ। ਇਸ ਭਜਨ ਸੰਧਿਆ ਕੀ ਸ਼ੁਰੂਆਤ ਗਾਇਕੋ ਦੁਆਰਾ ਗਣੇਸ਼ ਵੰਦਨਾ ਕੇ ਸਾਥ ਕੀ ਗਈ, ਜਿਸਕੇ ਬਾਅਦ ਉਹਨੇ ਮਾਂ ਕੀ ਮਹਿਮਾ ਕਾ ਗੁਣਗਾਨ ਕਰ ਉਪਸਥਿਤ ਭਕਤੋ ਕੋ ਮੰਤਰਮੁਗਧ ਕੀਆ। ਇਸ ਅਵਸਰ ਪਰ ਨਰੇਂਦਰ ਸਹਿਜਪਾਲ, ਯੋਗੇਸ਼ਵਰ ਸ਼ਰਮਾ, ਅਸ਼ੋਕ ਸੋਬਤੀ, ਚੰਦਰ ਮੋਹਨ ਢੀਂਗਰਾ, ਦਿਨੇਸ਼ ਕੁਮਾਰ, ਵਿਜੇ ਕੌੜਾ, ਅਸ਼ੋਕ ਸ਼ੀਤਲ, ਰਾਜਕੁਮਾਰ ਸਹਿਗਲ, ਸੰਜੀਵ ਸਾਹਨੀ, ਰਮਨ ਢੱਲਾ, ਕਿਰਨ ਕੁਮਾਰ, ਪ੍ਰਵੀਨ ਲੱਕੀ, ਗੋਵਰਧਨ ਗੌਂਧੀ, ਰਾਜਿੰਦਰ ਕਪੂਰ, ਰਾਜੇਸ਼ ਸ਼ਰਮਾ, ਯਸ਼ ਪ੍ਰਭਾਕਰ, ਬ੍ਰਜ ਪ੍ਰਭਾਕਰ, ਸੋਹਨ ਲਾਲ ਸਾਰਥੀ, ਰਾਜਿੰਦਰ ਕਪੂਰ ਸਹਿਤ ਮਾਂ ਭਗਤ ਮੌਜੂਦ ਰਹੇ। ਜਲੰਧਰ ਸੇ ਹਲਚਲ ਕੇ ਲਈ ਕੈਮਰਾਮੈਨ ਸੁਦੇਸ਼ ਭਗਤ ਕੀ ਰਿਪੋਰਟ। ਜਲੰਧਰ ਕੈਂਟ ਕੇ ਸੇਂਟ ਲਿਊਕ ਚਰਚ ਕੇ ਪਾਦਰੀ ਸੁਨੀਲ ਕੁਮਾਰ ਕੋ ਬਿਸ਼ਪ ਆਫ ਅੰਮ੍ਰਿਤਸਰ ਐਂਗਲਿੰਕਨ ਚਰਚ ਆਫ ਇੰਡੀਆ ਬਣਾਇਆ ਗਿਆ ਹੈ। ਇਸ ਮੌਕੇ ਪਰ ਮੈਟਰੋਪੋਲੀਟਨ ਆਫ ਇੰਡੀਆ CIPBC ਐਂਗਲਿਕਨ ਚਰਚ ਆਫ ਇੰਡੀਆ ਕੇ ਸੈਮੂਅਲ ਪੀਟਰ ਪ੍ਰਕਾਸ਼ ਨੇ ਬਿਸ਼ਪ ਸੁਨੀਲ ਕੁਮਾਰ ਕੋ ਸਭੀ ਜ਼ਿੰਮੇਵਾਰੀਆਂ ਦੇਕਰ ਉਨਕੀ ਤਾਸ਼ਪੋਸ਼ੀ ਕੀ। ਇਸ ਅਵਸਰ ਪਰ ਬਿਸ਼ਪ ਆਸ਼ੀਸ਼ ਪ੍ਰਕਾਸ਼, ਬਿਸ਼ਪ ਅਭਿਸ਼ੇਕ, ਡੈਨੀਅਲ ਮਸੀਹ, ਸਚਿਵ ਜੋਨਿਸ ਮਧੁਰਿਕਾ ਵੀ ਮੌਜੂਦ ਰਹੀ। ਇਸ ਮੌਕੇ ਪਰ ਸੇਂਟ ਲਿਊਕ ਚਰਚ ਮੇਂ ਪੰਜਾਬ ਕੰਟੇਨਰ ਬੋਰਡ ਐਂਡ ਵੇਅਰ ਹਾਊਸ ਕੇ ਚੇਅਰਪਰਸਨ ਰਾਜਵਿੰਦਰ ਕੌਰ ਥਿਆੜਾ, ਸਮਾਜ ਸੇਵਕ ਮਨੋਜ ਅਟਵਾਲ ਸਹਿਤ ਅਨਿਆ ਰਾਜਨੀਤਿਕ ਹਸਤੀਓਂ ਨੇ ਬਿਸ਼ਪ ਸੁਨੀਲ ਕੁਮਾਰ ਕੋ ਤਾਜਪੋਸ਼ੀ ਕੀ ਸ਼ੁਭਕਾਮਨਾਏ ਦੀ। ਜਲੰਧਰ ਸੇ ਹਲਚਲ ਕੇ ਲੀਏ ਕੈਮਰਾਮੈਨ ਜਤਿਨ ਰਾਜਪੂਤ ਕੀ ਰਿਪੋਰਟ। ਪ੍ਰਜਾ ਪਿਤਾ ਬ੍ਰਹਮ ਕੁਮਾਰੀ ਈਸ਼ਵਰੀਯ ਵਿਸ਼ਵ ਵਿਦਿਆਲਿਆ ਆਦਰਸ਼ ਨਗਰ ਕੀ ਔਰ ਸੇ ਸ਼੍ਰੀ ਦੇਵੀ ਤਲਾਬ ਮੰਦਿਰ ਪਰਿਸਰ ਸਥਿਤ ਆਤਮਾ ਸੇ ਪਰਮਾਤਮਾ ਕਾ ਮਿਲਨ ਕੈਸੇ ਹੋਤਾ ਹੈ ਸੰਬੰਧੀ ਪ੍ਰਦਰਸ਼ਨੀ ਲਗਾਈ ਗਈ, ਜਿਸਮੇਂ ਬਤਾਇਆ ਗਿਆ ਕਿ ਰਾਜਯੋਗ ਧਿਆਨ ਦੁਆਰਾ ਸਰਵ ਸਮੱਸਿਆਓਂ ਕਾ ਸਮਾਧਾਨ ਕਿਸ ਪ੍ਰਕਾਰ ਸੇ ਕੀਆ ਜਾ ਸਕਤਾ ਹੈ। ਇਸ ਦੌਰਾਨ ਅਲੱਗ ਅਲੱਗ ਪ੍ਰਯੋਗੋਂ ਔਰ ਯੋਗੀ ਕ੍ਰਿਆਓਂ ਸੰਬੰਧੀ ਵੀ ਜਾਣਕਾਰੀ ਦੀ ਗਈ। ਜਲੰਧਰ ਸੇ ਹਲਚਲ ਕੇ ਲਈ ਕੈਮਰਾਮੈਨ ਸੁਦੇਸ਼ ਭਗਤ ਕੀ ਰਿਪੋਰਟ। हमने यहाँ पर दर्शनी लगाई है प्रजा पिता ब्रह्म कुमारी ईश्वरी विश्वविद्यालय की तरफ से। ये प्रदर्शनी का जो मेन पर्पस क्या है कि जो इंसान है अपने आप को अभी तक भूला हुआ है वो अपनी खुद पहचान में आ जाए। मतलब तो जो उसको पहचान भूली है, खुद को भूल गया है, परमात्मा को भूल गया है, उसको सही पहचान देने के लिए परमात्मा ने ये प्रदर्शनी लगवाई है। तो इसका मेन पर्पस यही है कि इंसान खुद को पहचाने और अपने जो दुख कष्ट रोग वगैरह है उनको पूरी तरह से ठीक करें। तो इसलिए प्रदर्शनी का हमारा पर्पस यही है, हर एक को परमात्मा का परिचय मिले, उसको स्वयं का अपना परिचय मिले, इसके लिए सभी को अपना
प्रसिद्ध शक्तिपीठ श्री देवी तला मंदिर के पावन दरबार में साप्ताहिक भजन संध्या का आयोजन किया गया। इस भजन संध्या में भजन पार्टी ने गणेश वंदना के साथ भजन संध्या की शुरुआत की, जिसके बाद उन्होंने माता की भेंटों का गुणगान कर उपस्थित भक्तों को झूमने पर विवश किया। इस मौके पर श्री देवी तला मंदिर के कैशियर पविंदर बहल, फाउंडर मेंबर सुदर्शन ज्योति, साधुराम कालिया, सेवादार मास्टर हरिचंद, शिव सहगल, कपिल सहगल ने गायक कलाकारों को मंदिर का स्मृति चिन्ह देकर सम्मानित किया। जालंधर से हलचल के लिए कैमरामैन सुदेश भगत की रिपोर्ट। दीपावली के शुभ अवसर पर श्री देवी तला मंदिर प्रबंधक कमेटी तरफ से बहुत बहुत शुभकामनाएं। अगले बार देवी तला मंदिर में भजन संध्या को दिवाली के पावन पर्व पर हर साल जब दिवाली रविवार को आती है तो विश्राम किया जाता है। 19 नवंबर को काली माता मंदिर लुधियाना से शाम 3:30 बजे पार्टी मोहर की माँ जी का गुणगान शुरू करेंगे, जो शाम 6 बजे तक चलेगा। आप सभी माता प्रेमी दिवाली पर भी माँ का आशीर्वाद मंदिर में अपने पावन दीपक जलाने के लिए आए और महारानी का आशीर्वाद प्राप्त करें। सबसे पहले पार्टी गोविंद शंकर भजन मंडली मकसूदा वालों को श्री देवी तला मंदिर के फाउंडर सेवादार सुदर्शन ज्योति जी, उनके साथ साहब सिंह जी, रसिया सरदार अवतार सिंह जी, शिव शेखर जी, पवन जी, कपिल जी, उन्हें मां जी का आशीर्वाद देकर सम्मानित करेंगे। अरब अंत में हलचल की गतिविधियों पर एक नजर फिर से। जंडियाला गुरु में गत रात्रि चोरों ने 2 दुकानों को बनाया निशाना। 30,000 रुपयों की नकदी और लाखों रुपयों के बर्तन चोरी कर हुए फरार। अमृतसर के छहरटा में प्रवासी युवकों ने देर रात की गुंडागर्दी। पंजाबी नौजवान के घर ईंट पत्थर व बोतलें बरसाकर किया घायल। श्री हरिमंदिर साहिब के हजूरी रागी की कार पर शराबी ने किया दातर से हमला। वीडियो सोशल मीडिया पर हुई वायरल। इसके साथ ही अब तक की गतिविधियां समाप्त होती हैं और ताजा जानकारी के लिए देखते रहिए हलचल।